ਨਹੀਂ ਬਈ ਏਡਾ ਨਹੀਂ ਏਡਾ ਨਹੀਂ, ਆਇਓ ਵੀ ਆ ਜਾਓ, ਸਮਾਨ ਆ ਗਿਆ ਜੇ ਲੋ ਜੀ, ਇਹ ਰੋਸ਼ਨ ਆ ਗਿਆ, ਇਹ ਦੋਸਤ ਆ ਗਿਆ। ਚਲੋ ਜੀ ਤੰਦੂਰੇ ਤੰਦੂਰੇ ਪਾ ਕੇ ਰੋਟੀ ਏ ਫ੍ਰੀ ਫ੍ਰੀ ਅੱਛਾ ਜੀ ਕੈਸੇ ਕੀ ਹਾਲ ਚਾਲ ਹੈ, ਉਮੀਦ ਹੈ ਕਿ ਸਾਰੇ ਠੀਕ ਹੋਣਗੇ ਖੈਰੀਅਤ ਹੋਣਗੇ। ਅੱਜ ਕਾ ਵਲੌਗ ਬੜੇ ਸਪੈਸ਼ਲ ਹੈ, ਔਰ ਸਪੈਸ਼ਲ ਇਸ ਲਈ ਹੈ ਕਿਉਂਕਿ ਅੱਜ ਹੈ ਨਾ ਹਮਨੇ ਇੱਕ ਸੀਰੀਜ਼ ਸਟਾਰਟ ਕਰਨੀ ਹੈ ਵਲੌਗ ਕੀ, ਜੋ ਕਿ ਹੋਗੀ ਤਕਰੀਬਨ 2-3 ਦਿਨ ਕੀ, ਔਰ ਜਿਸਮੇ ਜੋ ਹੈ ਨਾ ਹਮਨੇ ਦਿਖਾਨਾ ਹੈ ਜ਼ਿਆਰਤ ਮੁਕੱਦਸਾ ਮਾਂ ਮਰੀਮ, ਜੋ ਕਿ ਹੋਤੀ ਹੈ ਝੋਤੇ ਮਰੀਆਬਾਦ। ਤੋ ਹਮਾਰੇ ਸਾਥ ਯੇ ਕਿਊਟ ਸਾ ਬੱਚਾ ਵੀ ਹੈ, ਯੇ ਟਰਾਲੀ ਕੇ ਉੱਪਰ ਬੈਠਾ ਹੋਇਆ ਹੈ ਅਭੀ ਜੋ ਹੈ ਨਾ, ਯੇ ਟਰਾਲੀ ਅਬ ਮੈਂ ਬਤਾਤਾ ਹੂੰ ਆਪਕੋ ਜੀ ਕਿਸ ਲਈ ਹੈ, ਠੀਕ ਹੈ ਜੀ। ਇਹ ਟਰਾਲੀ ਹੈ ਸਮਾਨ ਵਗੈਰਾ ਕੇ ਲਈ, ਕਿਉਂਕਿ ਜੋ ਮੇਰੇ ਦੋਸਤ ਹੈ ਉਹਨਾਂ ਨੇ ਲਗਾਉਣਾ ਵਹਾਂ ਪੇ ਖਾਣੇ ਕਾ ਕੈਂਪ, ਤੋ ਸਾਰੀ ਐਕਟੀਵਿਟੀ ਜੋ ਹੈ ਨਾ ਆਜ ਕੇ ਵਲੌਗ ਮੈਂ ਆਪਸੇ ਸ਼ੇਅਰ ਕਰੇਗਾ, ਤੋ ਆਪਨੇ ਬਿਲਕੁਲ ਹਮਾਰੇ ਸਾਥ ਰਹਿਣਾ, ਠੀਕ ਹੈ। ਸਭਸੇ ਪਹਿਲੇ ਆਪ ਇਸ ਬੰਦੇ ਸੇ ਮਿਲੇ, ਇਸਕਾ ਨਾਮ ਕਿਆ ਹੈ, ਨਾਮ ਕਿਆ ਹੈ? ਯਸ਼ਵਾ ਜੀ। ਜਨਾਬ ਨਬੀਲ ਸਾਹਿਬ ਨੇ ਇਹ ਜ਼ੇਰੇ ਪ੍ਰਸਤੇ ਆਲਾ ਇਸ ਕੈਂਪ ਦੇ, ਸਰ ਕੀ ਹਾਲ ਹੈ? ਠੀਕ ਠਾਕ ਗਿੱਲ ਸਾਹਿਬ। ਇਹ ਜਨਾਬ ਤੁਸੀਂ ਕੱਟਾ ਵੇਖਣ ਲਏ, ਐਦਕੀ ਕੁਰਬਾਨ ਹੋਏਗਾ ਲੰਗਰ ਵਾਸਤੇ, ਲੰਗਰ ਦਿੱਤਾ ਜਾਏਗਾ ਗਿੱਲ ਸਾਹਿਬ। ਵੈਰੀ ਗੁੱਡ ਵੈਰੀ ਗੁੱਡ। ਹੋਰ ਆਪਣਾ ਸਮਾਨ ਕੀ ਕੀ ਰੈਡੀ ਹੈ? ਇਹ ਸਾਰਾ ਟੈਂਟ ਦਾ ਸਮਾਨ ਹੈ, ਟੈਂਟ ਦਾ ਸਮਾਨ ਹੈ, ਸਾਰਾ ਬਰਤਨ ਹੈ, ਠੀਕ ਹੈ। ਬਾਕੀ ਤੁਹਾਨੂੰ ਰਾਸ਼ਨ ਵਗੈਰਾ ਜਦੋਂ ਅਪਲੋਡ ਕਰਨੇ ਹੋ ਸਾਰਾ ਕੁਝ ਤੁਹਾਨੂੰ ਵਿਖਾਇਆ ਜਾਏਗਾ। ਇਹ ਮੇਰਾ ਦੋਸਤ ਹੈ ਰੋਸ਼ਨ ਲਾਲ, ਕੀ ਹਾਲ ਹੈ ਤੇਰਾ? ਸਭ ਤੁਹਾਡੇ ਤਾਵਨ ਨਾਲ ਦੇ ਰੋਸ਼ਨ ਲਾਲ ਦੇ ਤਾਵਨ ਨਾਲ ਹੀ ਤਾਵਨ ਭਾਈ ਸਾਰਿਆਂ ਦੇ ਵਿੱਚ ਕਿਨ ਹੋਇਆ ਇਹ ਜਨਾਬ। ਟਰਾਲੀ ਦੇ ਵਿੱਚ ਸਮਾਨ ਲੋਡ ਕੀਤਾ ਜਾਏਗਾ ਹੁਣੇ। ਲਓ ਜੀ ਟਰਾਲੀ ਜਿਹੜੀ ਹੈ ਤੇ ਢੋ ਰਹੀ ਹੈ, ਤੇ ਸਾਰੇ ਡਾਕਟਰ ਲੱਗੇ ਨੇ ਵਿੱਚ। ਇਹ ਜਨਾਬ ਜੋ ਸਾਡੇ ਗਰੁੱਪ ਦਾ ਵਾਈਂਡ ਅਪ ਹੈ, ਵਾਈਂਡ ਅਪ ਇਹ ਸਾਰੇ ਕੰਮ ਜਿਹੜਾ ਵੀ ਰਹਿੰਦਾ ਨਾ ਉਹਨੂੰ ਵਾਈਂਡ ਅਪ ਪੰਜ ਕਰਦਾ, ਦੁਨੀਆ ਵੇਖਦੀ ਰਹੀ ਜਾਂਦੀ ਗਿਆ ਸਾਹਿਬ। ਉਹ ਖੈਰ ਉਹ ਤੇਰੀ ਖੈਰ, ਕਿਆ ਨਹੀਂ ਗਿਆ ਜੀ, ਸਹੀ ਹੋਇਆ, ਕੀ ਹੋ ਗਿਆ? ਤੁਹਾਨੂੰ ਪਹਿਲਾਂ ਕਿਹਾ ਸੀ ਕਿ ਕਿੰਨਾ ਅਗਲਾ ਹੈ ਇਹ ਵਾਈਂਡ ਅਪ ਜਿਹੜਾ ਨਾ ਉਹ ਕੰਮ ਕਾਂਦਾ ਹੈ, ਉਹਨੇ ਕੰਮ ਕੀਤਾ ਹੈ, ਉਹਨੇ ਕੀਤਾ ਹੈ ਯਾਰ, ਨਹੀਂ ਹੋਇਆ ਨਹੀਂ। ਅੱਛਾ ਜੀ, ਤੇ ਸਮਾਨ ਜਿਹੜਾ ਉਹ ਹੁਣ ਅੱਜ ਦੀ ਰਾਤ ਲੋਡ ਕੀਤਾ ਜਾਏਗਾ ਤੇ ਤਕਰੀਬਨ ਕੱਲ ਨਿਕਲ ਜਾਣਗੇ ਸਰਗੀ ਵੇਲੇ, ਤੇ ਜੋ ਵੀ ਐਕਟੀਵਿਟੀ ਹੁੰਦੀ ਹੈ ਤੁਹਾਨੂੰ ਸ਼ੇਅਰ ਕਰਨੇ ਆ, ਸਮਾਨ ਵਗੈਰਾ ਲੋਡ ਕਰਨੇ ਆ। ਅੱਛਾ ਜੀ, ਸਮਾਨ ਲੋਡ ਹੋਣ ਦੀ ਤਿਆਰੀ ਹੋ ਰਹੀ ਹੈ, ਬਿਲਕੁਲ ਗੱਡੀ ਸੈੱਟ ਕੀਤੀ ਜਾ ਰਹੀ ਹੈ। ਇਹ ਆ ਗਈ ਜੀ ਫ੍ਰੀਜ਼ਰ, ਜਿਹਦੇ ਦੇ ਵਿੱਚ ਸਮਾਨ ਸਮੂਨ ਗੋਸ਼ਤ ਵਗੈਰਾ ਰੱਖਿਆ ਜਾਏਗਾ। ਇਹ ਆ ਗਿਆ ਪਾਣੀ ਦੀ ਬੋਤਲਾਂ ਮਹਿਮਾਨਾਂ ਵਾਸਤੇ, ਚੈੱਕ ਕਰੋ ਕਿੰਨਾ ਪਾਣੀ। ਇਹ ਕੁਝ ਬਾਲਣ ਇਸਤੇਮਾਲ ਹੋਏਗਾ ਤੇ ਨਾਲੇ ਕੁਝ ਗੈਸ। ਬਾਕੀ ਇਹ ਜਿਹੜਾ ਟੈਂਟ ਦਾ ਸਮਾਨ ਹੈ ਜਿਹੜਾ ਕਿਤੇ ਗੱਡੀ 'ਚ ਲੋਡ ਕੀਤਾ ਜਾਏਗਾ। ਜਿੱਥੇ ਫਸੇ ਆ ਨਾ ਬੜਾ ਸੋਹਣਾ ਹੈ, ਇਹ ਵਾਪਸ ਵੀ ਲਿਆਉਣਾ ਜੇ ਬਾਅਦ ਚੋਂ। ਲਓ ਜੀ ਇਹ ਪਿਛਾਂ ਹੋ ਗਿਆ ਤਾਂ ਕਿ ਸਮਾਨ ਜਿਹੜਾ ਇਜ਼ੀਲੀ ਲੋਡ ਕੀਤਾ ਜਾ ਸਕੇ। ਬਾਲਣ ਤੇ ਆਟਾ ਉਸ ਓਹਨੂੰ ਵਿੱਚ ਹੀ ਰਹਿਣ ਦੇਣਾ, ਜਿੰਨੀ ਜ਼ਰੂਰਤ ਹੋਏਗੀ ਉਸ ਤਰੀਕੇ ਨਾਲ ਕੱਢਾਂਗੇ, ਅਗਰ 100 ਦਮ ਕੱਢਾਂਗੇ ਤੇ ਫਿਰ ਨਹੀਂ ਠੀਕ ਰਹੇਗਾ। ਹੁਣ ਪਹਿਲਾਂ ਬਾਲਣ ਰੱਖਣਾ ਜੇ ਕਿ ਬਾਲਣ ਤੇ ਆਟਾ ਪਹਿਲਾਂ ਨੁੱਕਰ ਤੇ ਓਏ ਚੁੱਕ ਕੇ, ਅੱਛਾ ਰੋਟੀਆਂ ਗਿੱਲ ਸਾਹਿਬ।
ਜ਼ੇਰੇ ਨਿਗਰਾਨ ਆਪਣਾ ਕੈਂਪ। ਲੋ ਜੀ ਆਟਾ ਲੋਡ ਕੀਤਾ ਜਾ ਰਿਹਾ। ਸਭ ਤੋਂ ਪਹਿਲੋਂ ਇਹ ਗੁੱਜਰ ਸਾਹਿਬ ਨੇ ਸਾਡੇ ਆਪਣਾ ਗਰੁੱਪ ਦੇ ਸਾਰੇ ਮੁੰਡੇ ਖੂਬ ਮਿਹਨਤ ਕਰਦੇ ਨੇ। ਫਿਰ ਨਹੀਂ ਬਈ ਏਡਾ ਨਹੀਂ ਏਡਾ ਨਹੀਂ ਆਇਓ ਵੀ ਆ ਰਿਹੋ ਸਮਾਨ ਆ ਗਿਆ ਜੇ ਇਹ ਚੌਲਾਂ ਦਾ ਤੋੜਾ ਆ ਗਿਆ ਮੇਰੇ ਮੋਢਿਆਂ ਦੇ ਉੱਤੇ ਮੈਂ ਕਿਹਾ ਖਿਦਮਤ 'ਚ ਹੀ ਵੀ ਹਿੱਸਾ ਪਾ ਲਈਏ। ਗੁੱਜਰ ਸਾਹਿਬ ਆਇਓ ਆਓ ਸਰਕਾਰ ਕਿਆ ਬਾਤ ਆ ਲੀਡ ਲਿਆਏ ਤੇ ਜੇ ਮੈਂ ਉੱਥੇ ਫੋਨ ਵੀ ਚਾਰਜਰ ਲਾਉਣਾ ਇਹਦੇ ਬਿਨਾਂ ਤਾਂ ਗੁਜ਼ਾਰਾ ਹੀ ਕੋਈ ਨਹੀਂ। ਅੱਛਾ ਜੀ ਠੀਕ ਹੋ ਗਿਆ ਜਨਾਬ। ਲੋ ਜੀ ਇਹ ਰੋਸ਼ਨ ਆ ਗਿਆ ਇਹ ਦਾ ਦੋਸਤ ਆ ਗਿਆ ਇਹ ਜਿਹੜਾ ਦਾ ਕੁਰਬਾਨ ਹੋਏਗਾ ਇੱਧਰ ਕਰੋ ਬਾਬਾ ਜੀ ਉਹਨੂੰ ਘਾਹ ਵੀ ਖਵਾਓ ਜਾਓ ਥੋੜ੍ਹਾ ਜਿਹਾ ਸਾਈਡ ਤੇ ਕਰਕੇ ਥੱਲੇ ਇਹ ਵੀ ਚਾਵਲ ਆ ਗਏ ਜੀ ਪੱਠੇ ਖਾਣ ਡਿਆ ਖਾਓ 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 ਮਿਹਨਤ ਵੇਖ ਸਕਦੇ ਹੋ ਕਿੰਨੀ ਐਕਸਾਈਟਮੈਂਟ ਵੀ ਮਿਹਨਤ ਕਰ ਰਹੇ ਨੇ ਐਡਾ ਆਸਾਨ ਨਹੀਂ ਹੁੰਦਾ ਲੋ ਜੀ ਇਹੋ ਜਿਹੇ ਕੰਮ ਕਰਨਾ। ਬਾਕੀ ਇਹ ਵੇਖ ਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੁਹਾਨੂੰ ਮੁਕੱਸਾ ਮਾਮਰੀਅਮ ਦੀ ਜਿਹੜੀ ਜ਼ਿਆਰਤ ਹੈ ਉਹ ਸਾਰੀ ਦਿਖਾਈ ਜਾਏਗੀ ਅੱਜ ਇਸ ਵਲੋਗਸ ਦੇ ਵਿੱਚ। ਅੱਛਾ ਜੀ ਰੋਸ਼ਨ ਭਾਈ ਨੇ ਇਹਨਾਂ ਜਾਨਵਰ ਨੂੰ ਬੰਨ੍ਹ ਦਿੱਤਾ ਹੋਇਆ ਤਾਂ ਕਿ ਕੁਝ ਖਾਏ ਖਾ ਲੈ ਪੁੱਤਰ ਖਾ ਲੈ ਖਾ ਲੈ ਖਾ ਲੈ ਨਹੀਂ ਖਾਂਦਾ ਪਿਆ ਤੇਰੇ ਹੱਥੋਂ ਨਹੀਂ ਖਾਂਦਾ ਪਿਆ ਹੈ ਤੇਰੇ ਹੱਥੋਂ ਨਹੀਂ ਖਾਂਦਾ ਪਿਆ ਹੈ ਬੇਟਾ ਖਾਏਗਾ ਖਵਾ ਫਿਰ ਖਾਏਗਾ ਬੇਟਾ ਖਾਏਗਾ ਨਹੀਂ ਖਾਦਾ ਨੇ ਕੌਣ ਨਹੀਂ ਖਾਦਾ ਕੌਣ ਨਹੀਂ ਖਾਦਾ ਅਸਲ ਮੈਂ ਖਾਏਗਾ ਨਾ ਵੀ ਖਾਏਗਾ ਤਾਂ ਹਮ ਐਸੇ ਹੀ ਇਸਕੋ ਖਿਲਾਏਂਗੇ ਇਹ ਨਾ ਕਰਦੇ ਪਰ ਤੇ ਪੁੱਤਰ ਕੌਣ ਨਹੀਂ ਖਾਦਾ ਉਹਨੇ ਕੌਣ ਨਹੀਂ ਖਾਦਾ ਉਹਨੇ। ਗੁੱਜਰ ਸਾਹਿਬ ਜੀ ਸਾਰਾ ਸਮਾਨ ਹੋ ਗਿਆ ਸਾਰਾ ਹਾਂਜੀ ਹਾਂਜੀ ਹੋ ਜਾਏਗਾ ਸਾਰਾ ਹੀ ਹੋ ਜਾਏਗਾ ਓਕੇ ਜੀ ਸਾਹਿਬ ਆ ਫ੍ਰਿਜ ਲਿਆਓ ਪਹਿਲਾਂ ਢੱਕ ਦੇ ਫ੍ਰਿਜ ਅੱਗੇ ਨਹੀਂ ਉਹ ਸਾਈਡ ਉੱਥੇ ਬੰਨ ਫ੍ਰਿਜ ਰਖਾਓ ਹੁਣ ਫ੍ਰਿਜ ਨੂੰ ਤਾਂ ਕਰਾਓ ਸਹੀ ਆਂਦਾ ਬੇ ਰੰਗ ਬਿਹਤਰੀਨ ਭਾਈ ਮੇਰਾ ਵੀ ਸਹੀ ਬਿਹਤਰੀਨ ਆ ਰਿਹਾ ਸਦਰ ਸਾਹਿਬ ਆਦੀ ਮੈਂ ਸਦਰ ਸਾਹਿਬ ਆ ਵੀ ਮਿਹਨਤ ਕਰ ਰਹੇ ਨੇ ਵਾਹ ਕੀ ਬਾਤ ਹੈ ਵੈਰੀ ਗੁੱਡ ਸਭ ਆਪਣਾ ਗਰੁੱਪ ਦੇ ਮੈਂਬਰ ਚਲੋ ਜੀ ਫ੍ਰਿਜ ਚੁੱਕੋ ਚਲੋ ਜੀ ਲੋ ਜੀ ਫ੍ਰਿਜ ਵੀ ਲੋਡ ਹੋ ਗਈ ਹੈ। ਗੁੱਜਰ ਸਾਹਿਬ ਹੁਣ ਕੀ ਆਏ ਪਾਣੀ ਦੀਆਂ ਬੋਤਲਾਂ ਪਾਣੀ ਦੀਆਂ ਬੋਤਲਾਂ ਰਖਾਈ ਹੋਈ ਬਾਲਾ ਜੀ ਖਿਦਮਤ ਆਪਣਾ ਗਰੁੱਪ ਆਪਣੇ ਜਿੱਡਾ ਉਹਨੇ ਤੋੜਾ ਚੁੱਕ ਲਿਆ ਆਪਣੇ ਜਿੱਡਾ ਫੜੋ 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 ਪਤਾ ਲੱਗਦਾ ਕਿ ਮਾਮੂ ਮੇਰਾ ਮੰਡੀ ਦੇ ਕੰਮ ਕਰਦਾ ਰਿਹਾ ਕਰਦਾ ਰਿਹਾ ਕਰਦਾ ਰਿਹਾ ਬਈ ਕੋਈ ਸ਼ੱਕ ਨਹੀਂ ਟੋਕਰਾ ਬੰਦ ਆ ਰਿਹਾ ਕੋਈ ਸ਼ੱਕ ਨਹੀਂ ਕੋਈ ਸ਼ੱਕ ਨਹੀਂ ਸੁੱਕੇ ਮਸਾਲਿਆਂ ਦੀ ਸਮੈਲ ਤੇ ਨਹੀਂ ਆਏਗੀ ਨਹੀਂ ਯਾਰ ਤੁਸੀਂ ਨਾ ਹੀ ਰੱਖੋ ਇਹਦੇ ਚ ਕੁਛ ਵੀ
ਯਾਰ ਹਲਕਾ ਫੁਲਕਾ ਰੱਖ ਲੈ ਚੱਲ ਯਾਰ ਜਾਣ ਦੇ ਰੱਖ ਦੇ ਬਾਲੇ ਨੇ ਕਹਿਤਾ ਕਹਿਤਾ ਬਾਲੇ ਨੇ ਬਿੱਲੇ ਨੇ ਵੀ ਕਹਿਤਾ ਉਹ ਕੀ ਕਰਤਾ ਜੇ ਪਾਕਿਸਤਾਨੀ ਤੰਦੂਰ ਭਾਈ ਉਹ ਤੰਦੂਰ ਚ ਕਹਿ ਰਹੇ ਨੇ ਜੀ ਹਲਕਾ ਇਹ ਚ ਬਾਲੇ ਆਂਡੇ ਟੁੱਟ ਜਾਣ ਇਹਨੇ ਮੰਨ ਲੈ ਗਾ ਯਾਰ ਜਾਨ ਲੈ ਰੱਖ ਲੈ ਕਿਤੇ ਰੱਖ ਲੈ ਅੱਛਾ ਮੇਰੀ ਗੱਲ ਸੁਣ ਇਹਨੇ ਹਿਲ ਨਹੀਂ ਐਡਾ ਉੱਪਰ ਹੈ ਚਲੋ ਜੀ ਤੰਦੂਰੇ ਤੰਦੂਰੇ ਭਾ ਕਿਹਨੇ ਦੀ ਰੋਟੀ ਹੈ ਫ੍ਰੀ ਤੇਰੇ ਲਈ ਗੱਲ ਫ੍ਰੀ ਫ੍ਰੀ ਅੱਛਾ ਜੀ ਕਾਫੀ ਜ਼ਿਆਦਾ ਸਮਾਨ ਲੋਡ ਹੋ ਗਿਆ ਹੁਣ ਵਾਰੀ ਆਈ ਬਾਲਣ ਦੀ ਅਤੇ ਬਾਲਣ ਲੋਡ ਕੀਤਾ ਜਾ ਰਿਹਾ ਉਹ ਵੀ ਤੁਹਾਨੂੰ ਵਿਖਾਉਂਦੇ ਹਾਂ Come on boys, fast, jaldi kaam karo. Very nice. Move it. I like it, move it, move it. I like it, move it, move it. Lao, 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 nishani. Bari yaar, toh diyan toh nishani lai. Apne am nishani lao. ਅੱਛਾ ਜੀ ਆਹਿਸਤਾ ਆਹਿਸਤਾ ਕਰਕੇ ਤਕਰੀਬਨ ਸਾਰਾ ਸਮਾਨ ਲੋਡ ਹੋ ਰਿਹਾ ਅਤੇ ਕਾਫੀ ਮਿਹਨਤ ਵਾਲਾ ਕੰਮ ਹੈ ਯਾਰ ਪੱਖਿਆਂ ਵਗੈਰਾ ਦਾ ਵੀ ਇੰਤਜ਼ਾਮ ਖੋਲ੍ਹੇ ਜੀ ਤਾਂ ਕਿ ਗਰਮੀ ਨਾ ਲੱਗੇ ਜੀ ਇਹਨੂੰ ਅੱਛਾ ਜੀ ਅਸੀਂ ਥੱਕ ਕੇ ਮੰਜੀਆਂ 'ਤੇ ਬਹਿ ਗਏ ਹਾਂ ਗੰਜਾ ਵੀ ਮੇਰਾ ਇੱਥੇ ਬਹਿ ਗਿਆ ਗੰਜਾ ਇਹ ਮੇਰਾ ਗੰਜਾ ਹੈ ਇਹ ਮੇਰਾ ਗੰਜਾ ਹੈ ਲਓ ਜੀ ਤੇਲ ਪੈ ਰਿਹਾ ਟਰੈਕਟਰ ਰਵਾਨਗੀ ਲਈ ਆ ਗਿਆ ਪੈਟਰੋਲ ਸਾਡੇ ਕੋਲ ਕਿੰਨਾ ਕੁ ਪੈਟਰੋਲ ਲੱਗਦਾ ਗੁੱਜਰ ਸਾਹਿਬ ਇੱਥੋਂ ਕਿੰਨਾ ਕੁ 20-30 ਲੀਟਰ ਇਹ ਕਿੰਨਾ ਵੀ ਕੋਲ ਆਪਣਾ ਡਾਕਟਰ ਸਾਹਿਬ 15 ਲੀਟਰ ਪੈ ਗਿਆ ਜੀ 15 ਲੀਟਰ ਪੈ ਵੀ ਗਿਆ ਵਾਹ ਅੱਛਾ ਬੜਾ ਵੱਡਾ ਫਾਲਟ ਆ ਗਿਆ ਫਿਰ ਉਹ 'ਚ ਪੈਟਰੋਲ ਨਾ ਪਾਈਏ ਤਾਂ ਚੱਲਦਾ ਨਹੀਂ ਸੀ ਵਾਹ ਵਾਹ ਉਹ ਫਿਰ ਹੈਵੀ ਫਾਲਟ ਹੈ ਚੌਧਰੀ ਹੁਣ ਤੇਰੀ ਕੋਈ ਚੀਜ਼ ਰਹਿ ਗਈ ਸਾਰਾ ਹੋ ਗਿਆ ਲੋਡ ਸਾਰਾ ਹੋ ਗਿਆ ਲੋਡ ਹੋ ਗਿਆ ਸਭ ਬਸ ਹੁਣ ਸਮਝ ਲਓ ਕਿ ਫਾਈਨਲ ਹੈ ਬਸ ਜਿਹੜੀਆਂ ਚਾਰ ਪਹੀਆਂ ਰਹਿ ਗਈਆਂ ਨੇ ਇਹ ਹੀ ਰੱਖਣੀਆਂ ਨੇ ਉਹ ਵੀ ਆਪਣੇ ਬਹਿਣ ਵਾਸਤੇ ਰੱਖਣੀਆਂ ਨੇ ਸੁਬਾ ਬਸ ਇਹਾਂ ਕੱਟਾ ਰਹਿ ਗਿਆ ਜੇ ਅੱਛਾ ਜੀ ਸਮਾਨ ਤਕਰੀਬਨ ਆਲਮੋਸਟ ਹੋ ਗਿਆ ਸਾਰਾ ਰੈਡੀ ਲੜਕੇ ਵਗੈਰਾ ਜਿਹੜੇ ਨੇ ਬਾਕੀ ਨਿਕਲ ਜਾਣਗੇ ਸੁਬਾ ਸਾਡਾ ਜਿਹੜਾ ਨਾ ਮੇਬੀ ਕੱਲ ਜਾਈਏ ਜਾਂ ਪਰਸੋਂ ਜੋ ਵੀ ਹੈਗਾ ਪਟਨਾ ਨਾਲ ਹੋਏਗਾ ਬਾਕੀ ਅੱਜ ਤੱਕ ਸੀ ਵੀਡੀਓ ਵੀਡੀਓ 'ਚ ਲੱਗਦੀ ਵੀਡੀਓ ਲਾਈਕ ਕਰਨਾ ਬਾਕੀ ਮਜ਼ੀਦ ਉੱਥੇ ਜਾ ਕੇ ਤੁਹਾਨੂੰ ਅਪਡੇਟ ਕਰਨਾ